ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ। ਤੁਸੀਂ ਵੇਖ ਰਹੇ ਹੋ ਏਵਨ ਪੰਜਾਬੀ ਟੀਵੀ। ਇੱਕ ਪਾਸੇ ਤਾਂ ਸਰਕਾਰ ਪ੍ਰਾਈਵੇਟ ਸਕੂਲਾਂ 'ਤੇ ਸ਼ਿਕੰਜਾ ਕੱਸ ਰਹੀ ਹੈ, ਔਰ ਦੂਸਰੇ ਪਾਸੇ ਪੇਰੈਂਟਸ ਐਸੋਸੀਏਸ਼ਨ ਨੇ ਇੱਕ ਵੀਡੀਓ ਜਾਰੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਬਾਕਾਇਦਾ ਤੌਰ 'ਤੇ ਬਹੁਤ ਸਾਰੇ ਪੇਰੈਂਟਸ ਦੇ ਸਿਗਨੇਚਰ ਕਰਵਾ ਕੇ ਹਰਜੋਤ ਸਿੰਘ ਬੈਂਸ ਨੂੰ ਦਿੱਤੇ ਸੀ, ਪਰ ਉਹਨਾਂ ਸਕੂਲਾਂ 'ਤੇ ਕਾਰਵਾਈ ਨਹੀਂ ਹੋਈ। ਇੱਕ ਪਾਸੇ ਹਰਜੋਤ ਬੈਂਸ 'ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ਿਕੰਜਾ ਕੱਸਿਆ ਹੋਇਆ ਹੈ, ਔਰ ਆਏ ਦਿਨ ਜਿਹੜੇ ਲੋਕ ਨੇ ਆਪਣੀਆਂ ਸ਼ਿਕਾਇਤਾਂ ਈਮੇਲ 'ਤੇ ਸੈਂਡ ਕਰ ਰਹੇ ਨੇ, ਔਰ ਦੂਜੇ ਪਾਸੇ ਵੀਡੀਓ ਜਿਹੜੀ ਹੈ, ਔਰ ਜਿਸ ਦੇ ਵਿੱਚ ਬਾਕਾਇਦਾ ਤੌਰ 'ਤੇ ਉਹਨਾਂ ਨੇ ਇਸ ਗੱਲ ਦਾ ਪੂਰਾ ਜ਼ਿਕਰ ਕੀਤਾ ਹੈ ਕਿ ਇਹਨਾਂ ਸਕੂਲਾਂ 'ਤੇ ਕਾਰਵਾਈ ਕਿਉਂ ਨਹੀਂ ਹੋ ਰਹੀ, ਜਦਕਿ ਅਸੀਂ ਤਾਂ ਬਹੁਤ ਦੇਰ ਪਹਿਲਾਂ ਹੀ ਇਹ ਆਵਾਜ਼ ਬੁਲੰਦ ਕਰ ਰਹੇ ਸੀ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੇਰੈਂਟਸ ਦੇ ਨਾਲ ਅੰਨੀ ਲੁੱਟ ਹੋ ਰਹੀ ਹੈ। ਅਜਿਹੀ ਲੁੱਟ ਹੈ ਕਿ ਮਤਲਬ ਜਿਹਨਾਂ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਲੇਕਿਨ ਉਸ ਲੁੱਟ ਦਾ ਉਹਨਾਂ ਨੇ ਜ਼ਿਕਰ ਵੀ ਕੀਤਾ ਹੈ, ਔਰ ਕਿਤੇ ਨਾ ਕਿਤੇ ਸਰਕਾਰ ਦੀ ਤਾਰੀਫ ਵੀ ਕੀਤੀ ਹੈ ਕਿ ਚਲੋ ਦੇਰ ਆਏ ਦਰੁਸਤ ਆਏ, ਲੇਕਿਨ ਉਹਨਾਂ ਨੇ ਇਹ ਕਦਮ ਚੱਕਿਆ ਜ਼ਰੂਰ ਹੈ। ਉਹ ਪੇਰੈਂਟਸ ਐਸੋਸੀਏਸ਼ਨ ਦਾ ਪੂਰੇ ਦਾ ਪੂਰਾ ਵੀਡੀਓ ਤੁਸੀਂ ਇਸ ਸਮੇਂ ਵੇਖ ਸਕਦੇ ਹੋ। ਪਿਆਰੇ ਮਾਪਿਓ, ਸਤਿ ਸ਼੍ਰੀ ਅਕਾਲ। ਅਸੀਂ ਇੱਥੇ ਇਕੱਠੇ ਹੋਏ ਸੀ, ਅੱਜ ਇੱਕ ਜ਼ਰੂਰੀ ਮੀਟਿੰਗ ਕੀਤੀ ਹੈ। ਪੰਜਾਬ ਸਰਕਾਰ ਦਾ ਇੱਕ ਫੈਸਲਾ ਆਇਆ, ਉਹਨਾਂ ਨੇ ਇੱਕ ਲਿਸਟ ਜਾਰੀ ਕੀਤੀ ਹੈ ਜਿਹਦੇ ਵਿੱਚ ਜ਼ਿਲ੍ਹਿਆਂ ਦੇ ਨਾਂ ਨੇ ਅਤੇ ਨਾਲ ਦੀ ਨਾਲ ਉਹਨਾਂ ਸਕੂਲਾਂ ਦੇ ਨਾਂ ਨੇ ਜਿਨ੍ਹਾਂ ਦੇ ਉੱਤੇ ਸਰਕਾਰ ਨੇ ਕਾਰਵਾਈ ਕੀਤੀ ਹੈ, ਪ੍ਰਾਈਵੇਟ ਸਕੂਲਾਂ ਦੇ ਜਿਨ੍ਹਾਂ ਨੇ ਕਿਤਾਬਾਂ ਐਤਕੀ ਫਿਰ ਠੋਕ ਕੇ ਵੇਚੀਆਂ ਨੇ ਅਤੇ ਵਰਦੀਆਂ ਵਾਸਤੇ ਮਾਪਿਆਂ ਨੂੰ ਮਜਬੂਰ ਕੀਤਾ ਵੀ ਫਲਾਣੀ ਦੁਕਾਨ 'ਤੇ ਜਾਓ। ਬਹੁਤ ਇੱਕ ਹੈਰਾਨੀ ਦੀ ਗੱਲ ਹੈ, ਬੈਂਸ ਸਾਹਿਬ ਤੁਹਾਨੂੰ ਸੰਬੋਧਨ ਕਰਕੇ ਕਹਿੰਦੇ ਅਸੀਂ, ਹਰਜੋਤ ਸਿੰਘ ਜੀ ਬੈਂਸ ਸਾਹਿਬ ਸਕੂਲਾਂ ਦੇ ਮੰਤਰੀ ਨੇ ਜਿਹੜੇ, ਤੁਹਾਨੂੰ ਅਸੀਂ ਅੱਜ ਤੋਂ ਇੱਕ ਸਾਲ ਪਹਿਲਾਂ ਇੱਕ ਚਿੱਠੀ ਦੇ ਕੇ ਆਏ ਸੀ। ਇਹੀ ਮਾਪੇ ਸੀ ਜਿਹੜੇ ਫੋਟੋ 'ਚ ਤੁਸੀਂ ਦੇਖ ਰਹੇ ਹੋ, ਉਹਦੇ ਵਿੱਚ ਅਸੀਂ ਇੱਕ ਪ੍ਰਾਈਵੇਟ ਸਕੂਲ ਹੈ, ਬਾਲਕ ਜੇਸ਼ੂ ਕਾਨਵੈਂਟ ਸਕੂਲ ਪਿੰਡ ਫਾਟਕ ਮਾਜਰੀ ਹੈ, ਤਹਿਸੀਲ ਅਤੇ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ। ਅਸੀਂ ਇੱਕ ਤੁਹਾਨੂੰ 2 ਪੇਜਾਂ ਦੀ ਸ਼ਿਕਾਇਤ ਦਿੱਤੀ ਸੀ, ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਗੱਲ ਫੈਲ ਗਈ, ਅਲੱਗ ਅਲੱਗ ਥਾਵਾਂ 'ਤੇ ਮਾਪੇ ਨੇ ਜਿਹੜੇ ਸਕੂਲਾਂ ਦੇ ਖਿਲਾਫ, ਪ੍ਰਾਈਵੇਟ ਸਕੂਲਾਂ ਦੀ ਲੁੱਟ ਦੇ ਖਿਲਾਫ ਖੜ੍ਹੇ ਹੋ ਗਏ। ਪਰ ਹੁਣ ਮਸਲਾ ਇਹ ਹੈ ਵੀ 100 ਦੇ ਕਰੀਬ ਸਾਈਨ ਕਰਾਏ ਸੀ ਉਸ ਐਪਲੀਕੇਸ਼ਨ ਤੁਸੀਂ ਮਾਪਿਆਂ ਦੇ, ਉਹ ਤਾਂ ਬੈਂਸ ਸਾਹਿਬ ਕਾਰਵਾਈ ਨਹੀਂ ਹੋਈ। ਬੱਸੀ ਪਠਾਣਾ ਦਾ ਤੁਸੀਂ ਨੇ ਕਿਹੜਾ ਪਾਈਨ ਗਰੋਵ ਸਕੂਲ ਹੈ, ਉਹ 'ਤੇ ਕਾਰਵਾਈ ਕੀਤੀ ਹੈ। ਖੈਰ ਉਹ ਸਕੂਲ ਨੇ ਕੀਤਾ ਹੋਣਾ ਕੁਛ, ਤੁਸੀਂ ਕਾਰਵਾਈ ਕੀਤੀ ਹੈ, ਕੰਮ ਇਹ ਬੜਾ ਸ਼ਲਾਘਾਯੋਗ ਹੈ। ਪਰ ਜਿਹੜਾ ਉਹ ਸਕੂਲ ਹੈ ਜਿਹਦੀ ਅਸੀਂ ਗੱਲ ਕਰਕੇ ਆਏ ਸੀ ਤੁਹਾਡੇ ਕੋਲ, ਉਹ 'ਤੇ ਕੋਈ ਕਾਰਵਾਈ ਨਹੀਂ ਹੋਈ। ਸਾਡੀ ਗੱਲ ਨੂੰ ਧਿਆਨ ਨਾਲ ਸੁਣਨਾ, ਸਾਡਾ ਕੋਈ ਸਕੂਲ ਨਾਲ ਵੈਰ ਵਿਰੋਧ ਨਹੀਂ ਹੈਗਾ। 100 ਤੋਂ ਵੱਧ ਮਾਪਿਆਂ ਨੂੰ ਉਸ ਐਪਲੀਕੇਸ਼ਨ 'ਤੇ ਦਸਤਖਤ ਕੀਤੇ ਸੀ ਤੁਹਾਡੇ ਦਫ਼ਤਰ 'ਚ, ਚੰਡੀਗੜ੍ਹ 2 ਸੈਕਟਰ ਵਾਲੀ ਕੋਠੀ ਤੁਹਾਨੂੰ ਚਿੱਠੀ ਫੜਾਈ ਸੀ ਅਸੀਂ ਨੇ। ਤੁਸੀਂ ਨੇ ਜਦੇ ਨਾਲ ਦੀ ਨਾਲ ਆਪਣੇ PA ਨੂੰ ਕਿਹਾ ਸੀ ਵੀ ਇਹਨੂੰ ਮੇਲ ਕਰ ਦਿਓ DC ਫਤਿਹਗੜ੍ਹ ਸਾਹਿਬ ਨੂੰ। ਉਹ ਸਕੂਲ 'ਤੇ ਕੋਈ ਐਕਸ਼ਨ ਨਹੀਂ ਹੋਇਆ। ਅਸੀਂ ਥੋੜ੍ਹੀਆਂ ਜਿਹੀਆਂ ਗੱਲਾਂ ਦੱਸਦੇ ਹਾਂ। ਸਕੂਲ ਦੇ ਨੰਬਰ 1, ਤੁਸੀਂ ਕਿਹਾ ਸੀ ਵੀ ਕਿਤਾਬਾਂ ਨੇ ਜਿਹੜੀਆਂ ਸਕੂਲ ਹੋਰ ਦੁਕਾਨਾਂ 'ਤੇ ਵੀ ਉਪਲਬਧ ਕਰਾਵੇ ਅਤੇ ਮਾਪੇ ਹੋਰ ਦੁਕਾਨਾਂ ਤੋਂ ਵੀ ਕਿਤਾਬਾਂ ਖਰੀਦਣ। ਬਿਲਕੁਲ ਠੀਕ ਹੈ ਜੀ। ਇੱਕ ਦੁਕਾਨ 'ਤੇ ਉਹਨਾਂ ਨੇ ਕਹਿਤਾ ਸਰਹੰਦ ਵੀ ਇੱਥੇ ਜਾ ਕੇ ਕਿਤਾਬਾਂ ਖਰੀਦ ਰਹੇ ਹੋ ਸਕੂਲ ਵਾਲਿਆਂ ਨੇ। ਹੁਣ ਸੁਣਨ ਵਾਲੀ ਗੱਲ ਹੈ ਬੈਂਸ ਸਾਹਿਬ ਵੀ ਉੱਥੇ ਉਹਨਾਂ ਨੇ ਹਾਈਜੈਕ ਕਰ ਲਿਆ ਮਸਲੇ ਨੂੰ, ਕਿਵੇਂ ਉਹਨੂੰ ਕਿਤਾਬਾਂ ਹੀ ਨਹੀਂ ਦਿੱਤੀਆਂ ਪੂਰੀਆਂ। ਬਿਲਕੁਲ, ਉਹ ਥੋੜ੍ਹੀਆਂ ਜਿਹੀਆਂ ਕਿਤਾਬਾਂ ਦਿੱਤੀਆਂ, ਉਨੀਆਂ ਕੁ ਦੇ ਕੇ ਖੜ ਜਾ ਕਰੇ ਵਿਚਾਰਾ। ਉਹ ਸਾਡੇ ਕੋਲ ਵੀ ਆਇਆ, ਕਹਿੰਦਾ ਯਾਰ ਰੌਲਾ ਪਾਓ, ਹਜੇ 4th ਦੀ ਗੱਲ ਹੈ, ਕਹਿੰਦਾ ਜਾ ਕੇ ਉਹਨਾਂ ਨੂੰ ਕਹੋ ਵੀ ਮੈਨੂੰ ਕਿਤਾਬਾਂ ਦੇਣ, ਲਿਆ ਕੇ ਮੈਂ ਇੱਥੋਂ ਵੇਚਾਂ। ਉਹਨਾਂ ਨੇ ਕੀ ਕੀਤਾ, ਪਬਲਿਸ਼ਰਾਂ ਨੂੰ ਕਹਿਤਾ ਸਕੂਲ ਵਾਲਿਆਂ ਨੇ ਵੀ ਇਹਨੂੰ ਕਿਤਾਬਾਂ ਨਾ ਦਿਓ। ਮਾਪੇ ਖਾਲੀ ਮੁੜ ਰਹੇ ਨੇ, ਮਜਬੂਰ ਹੋ ਕੇ ਉਸੇ ਦੁਕਾਨ ਵਾਲੇ ਕੋਲ ਜਾ ਰਹੇ ਨੇ ਜਿਹੜਾ ਸਕੂਲ ਵਾਲਿਆਂ ਨੇ ਬਿਠਾਇਆ। ਇਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਬਾਲਕ ਜੇਸ਼ੂ ਕਾਨਵੈਂਟ ਸਕੂਲ ਦੀ ਗੱਲ ਹੈ। ਬਾਕੀ ਧਰਮਿੰਦਰ ਸਾਹਿਬ, ਸਰਪੰਚ ਸਾਹਿਬ ਕੁਛ ਕਹਿਣਾ ਚਾਹੁੰਦੇ ਨੇ? ਉਹਨਾਂ ਦੀ ਕਿਤਾਬਾਂ 'ਤੇ ਜਿਹੜਾ ਪੁਰਾਣਾ ਪਬਲਿਸ਼ਰ ਸੀਗਾ ਜਾਂ ਦੁਕਾਨ ਸੀਗੀ, ਉਹਨਾਂ ਦੀ ਕਿਤਾਬਾਂ ਦੇ ਵਿੱਚ 2000 ਦਾ ਅੰਤਰ ਹੈ ਬੈਂਸ ਸਾਹਿਬ, 2000 ਦਾ। ਪਰ ਇਸ ਦੇ ਵਿੱਚ ਭਾਰੀ ਮਾਰਜਨ ਹੈ, ਭਾਰੀ ਇਹਦੇ ਵਿੱਚ ਕਮਿਸ਼ਨ ਹੈ। ਇਸ ਕਰਕੇ ਜਿਹੜਾ ਬਾਲੀ ਬੁੱਕ ਡਿਪੂ ਹੈ ਜਾਂ ਕੋਈ ਹੋਰ ਨੇ ਅਦਰ ਬੁੱਕ ਡਿਪੂ ਨੇ, ਉਹਨਾਂ ਨੂੰ ਇਹ ਕੀ ਕਰਦੇ ਨੇ, ਸੈੱਟ ਨਹੀਂ ਦੇ ਰਹੇ ਪੂਰੇ। ਉਹ ਮਾਪੇ ਉੱਥੇ ਤੋਂ 5-7 ਕਿਤਾਬਾਂ ਲਿਆਉਂਦੇ ਨੇ, 5-7 ਰਹਿ ਜਾਂਦੀਆਂ ਨੇ, ਫਿਰ ਸਕੂਲ ਵਾਲੇ ਬੱਚਿਆਂ 'ਤੇ ਦਬਾਅ ਬਣਾਉਂਦੇ ਕਿਤਾਬਾਂ ਪੂਰੀਆਂ ਲੈ ਕੇ ਆਓ। ਜਿਹੜੀ ਪੁਰਾਣੀ ਥਿਓਪਸ ਨੇ ਉਹ 1-2 ਕਿਤਾਬ ਦਿੰਦੇ ਨਹੀਂ ਉਹਨਾਂ ਨੂੰ, ਉਹ ਕਹਿੰਦੇ ਜੇ ਸਾਡੇ ਤੋਂ ਲੈਣਾ ਤਾਂ ਸਾਡੇ ਤੋਂ ਪੂਰਾ ਹੀ ਸੈੱਟ ਲਓ। ਬੱਚਾ ਜਾ ਕੇ ਬੈਂਸ ਸਾਹਿਬ ਮਾਂ ਬਾਪ ਦੇ ਗਲ ਪੈ ਜਾਂਦਾ, ਉਹਦਾ ਗਲ ਘੁੱਟਦਾ, ਉਹ ਮਾਂ ਬਾਪ ਫਿਰ ਉਸੇ ਦੁਕਾਨ ਵਾਲੇ ਕੋਲ ਚਲੇ ਜਾਂਦਾ, ਹੈਰਾਨ ਹੋ ਕਿਹੜਾ ਸਕੂਲ ਵਾਲਿਆਂ ਨੇ ਬਿਠਾਇਆ, ਕੰਮ ਚੱਲ ਰਿਹਾ। ਠੀਕ ਹੈ, ਤੁਹਾਡਾ ਫੈਸਲਾ ਮੈਂ ਫਿਰ ਕਹਿੰਦਾ ਸ਼ਲਾਘਾਯੋਗ ਹੈ, ਪਰ ਇੱਥੇ ਆ ਕੇ ਕੰਮ ਖਰਾਬ ਹੋਇਆ। ਹੋਰ ਮੰਗ ਸੀ ਇੱਕ ਸਾਡੀ, ਬਲਦੀਪ, ਉਹ ਪੁਰਾਣੀਆਂ ਕਿਤਾਬਾਂ ਜਿਹੜੀਆਂ ਸਹੀ ਕੰਡੀਸ਼ਨ 'ਚ ਨੇ, ਅਸੀਂ 1 ਸਾਲ ਪਹਿਲਾਂ ਸਕੂਲ ਵਾਲਿਆਂ ਨੂੰ ਕਿਹਾ ਸੀ, ਮੈਂ ਕਿਹਾ ਉਹ ਤਾਂ ਵਰਤ ਲੈਣ ਦਿਓ,
ਸੱਤਵੀਂ ਅੱਠਵੀਂ ਵਾਲਾ ਬੱਚਾ ਜੇ ਮੈਥ ਦੀ ਕਿਤਾਬ ਵਰਤ ਲੂਗਾ ਕਿਸੇ ਦੀ ਕੀ ਜ਼ੁਲਮ ਆ ਗਿਆ? ਉਹ ਕਹਿੰਦੇ ਨਹੀਂ ਇਹ ਨਹੀਂ ਵਰਤਣੀ ਆ, ਤੁਸੀਂ ਕਿਤਾਬ ਨਵੀਂ ਲੈਣੀ ਆ। ਗਲਤ ਇਹ ਬੈਂ ਸਾਹਿਬ ਕੰਪੈਲ ਕਰਦੇ ਨੇ, ਧੱਕਾ ਕਰਦੇ ਨੇ, ਅਸੀਂ ਨਹੀਂ ਹੋਣ ਦੇਣਾ। ਅਤੇ ਉਹ ਕਿਤਾਬਾਂ ਨੂੰ ਚੈੱਕ ਨਹੀਂ ਕਰਦੇ ਜਿਹੜੀਆਂ ਸੈਕਿੰਡ ਹੈਂਡ ਕੋਈ ਬੱਚਾ ਲੈ ਜਾਂਦਾ। ਸਕੂਲਾਂ ਦੇ ਵਿੱਚ ਸਪੋਰਟਸ ਫੰਡ ਲਿਆ ਜਾਂਦਾ, ਇਹਨਾਂ ਨੇ ਵੀ ਲਿਆ ਸੀ। ਇੱਕ ਬੱਚਾ ਬਹੁਤ ਚੰਗਾ ਖਿਡਾਰੀ ਹੈ ਅਥਲੈਟਿਕਸ ਦਾ, ਸਪੋਰਟਸ ਫੰਡ ਨਹੀਂ ਭਰਿਆ ਸਕੂਲ ਨੇ ਜ਼ਿਲ੍ਹਾ ਪ੍ਰਸ਼ਾਸਨ ਕੋਲ, ਉਹਨਾਂ ਨੇ ਇਹਨਾਂ ਦੀ ਐਂਟਰੀ ਨਹੀਂ ਹੋਣ ਦਿੱਤੀ। ਉਹ ਬੱਚੇ ਦਾ ਸੁਨਹਿਰੀ ਭਵਿੱਖ ਆ ਜਿਹੜਾ ਖਤਮ ਕਰਤਾ, ਅੱਜ ਉਹ ਘਰ ਬੈਠਾ ਆਪਣੇ ਆਪ ਲਗਾਇਆ। ਉਹਦੇ ਪੇਰੈਂਟਸ ਨੇ ਇਹ ਗੱਲ ਮਤਲਬ ਕਹੀ ਹੈ, ਬਹੁਤ ਦੁਖੀ ਹੋ ਕੇ। ਉਹ ਕਹਿੰਦਾ ਯਾਰ ਇੱਕ ਮੈਡਲ ਸੀ ਬੱਚੇ ਦਾ, ਮੈਡਲ ਪੰਜਾਬ ਪੱਧਰ 'ਤੇ ਆਉਣਾ ਸੀ, ਉਹਨਾਂ ਨੇ ਫਿਰ ਵਿਚਾਰਿਆਂ ਨੇ ਆਪ ਸੰਘਰਸ਼ ਕਰਕੇ, ਆਪਣਾ ਖਰਚਾ ਕਰਕੇ, ਆਪਣੇ ਯਤਨ ਕਰਕੇ ਉਹਦੀ ਉੱਥੇ ਜਾ ਕੇ ਇਵੈਂਟ ਕਰਾਇਆ, ਅਤੇ ਉਹ ਬੱਚਾ ਸਟੇਟ ਖੇਡ ਕੇ ਆਇਆ। ਨਹੀਂ ਉਹਦਾ ਭਵਿੱਖ ਖਤਮ ਸੀ, ਕੰਮ ਖਤਮ ਸੀ। ਅਸੀਂ ਐਨੂਅਲ ਚਾਰਜ ਸਾਡੇ ਤੋਂ ਵਸੂਲੇ ਜਾ ਰਹੇ ਨੇ ਬੈਂਸ ਸਾਹਿਬ। ਇਸ ਸੰਬੰਧੀ ਅਸੀਂ ਤੁਹਾਨੂੰ ਇੱਕ ਚਿੱਠੀ ਦੇ ਕੇ ਆਏ ਸੀ ਚੰਡੀਗੜ੍ਹ। ਪਿਛਲੇ ਸਾਲ ਇਹਨਾਂ ਦਿਨਾਂ 'ਚ ਸਰਕਾਰ ਨਵੀਓ ਨਵੀਂ ਬਣੀ ਸੀ, ਹਜੇ ਵੀ ਔਕੜ ਨੇ ਡਾਂਗ ਦੇ ਜ਼ੋਰ 'ਤੇ ਐਨੂਅਲ ਚਾਰਜ ਜਿਹੜਾ ਲਿਆ ਜਾ ਰਿਹਾ। ਜੇ ਕੋਈ ਨਹੀਂ ਦਿੰਦਾ, ਉਹਦੇ ਉੱਥੇ 100 ਕੁਐਸਚਨ ਹੁੰਦੇ ਨੇ, ਪ੍ਰਸ਼ਨ ਹੁੰਦੇ ਨੇ। ਜਦੋਂ ਟਿਊਸ਼ਨ ਫੀਸ ਲੈ ਲਈ, ਉਹਦੇ ਵਿੱਚ ਕਈ ਖਰਚੇ ਆ ਗਏ, ਫਿਰ ਐਨੂਅਲ ਚਾਰਜ ਦਾ ਕੀ ਮਤਲਬ? ਨਹੀਂ ਦੇਣੇ ਤਾਂ ਪੈਂਦੇ ਨੇ ਬੈਂਸ ਸਾਹਿਬ, ਕਿਉਂਕਿ ਜਦ ਸਰਕਾਰਾਂ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਜੋ ਮੰਗ ਲੋਕਾਂ ਦੀ ਜਾਂ ਮਾਪਿਆਂ ਦੀ ਚੱਕੀ ਜਾਂਦੀ ਆ, ਉਸ ਦੇ ਇਨਸਾਫ ਦੇ ਵਿੱਚ ਦੇਰੀ ਹੋਣਾ ਕਰਕੇ ਜਾਂ ਪ੍ਰੈਸ਼ਰ ਬਣਦਾ ਸਕੂਲ ਵਾਲੇ, ਫਿਰ ਉਹ ਐਨੂਅਲ ਚਾਰਜ ਉਹ ਵਿਚਾਰੇ ਆਮ ਲੋਕ ਹੁੰਦੇ ਨੇ ਨਹੀਂ ਬੋਲਦੇ, ਸਾਡੇ ਤੱਕ ਬਾਅਦ ਪਹੁੰਚਾਉਂਦੇ ਹਾਂ, ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ, ਉਹ ਭਰ ਦਿੰਦੇ ਆਹ ਮਸਲੇ ਨੇ। ਸੱਤ ਅੱਠ ਕਿਤਾਬਾਂ ਚੇਂਜ ਕਰਤੀਆਂ ਬੈਂਸ ਸਾਹਿਬ, ਤੁਹਾਡਾ ਫੈਸਲਾ ਸਾਨੂੰ ਬੜਾ ਦਰੁਸਤ ਲੱਗਿਆ, ਜਿਹੜਾ ਤੁਸੀਂ ਸਕੂਲਾਂ 'ਤੇ ਕਾਰਵਾਈ ਕੀਤੀ ਹੈ। ਨਾਲ ਡੱਬੇ 'ਚ ਲਿਖਿਆ ਵੀ ਬੱਸੀ ਪਠਾਣਾ ਵਾਲੇ ਪਾਈਨ ਗਰੋਵ ਸਕੂਲ ਨੇ ਕਈ ਕਿਤਾਬਾਂ ਚੇਂਜ ਕਰਤੀਆਂ, ਕਾਰਵਾਈ ਹੋਣੀ ਚਾਹੀਦੀ ਹੈ, ਮਾਪਿਆਂ ਨੂੰ ਮਜਬੂਰ ਕਰਦਾ ਕਿਤਾਬਾਂ ਖਰੀਦਣ ਵਾਸਤੇ। ਉਹ ਇੱਥੇ ਵੀ ਹੋਇਆ, ਹਰ ਸਕੂਲ ਉਹ ਸਰੰਦ ਵੱਡੇ ਸਕੂਲਾਂ 'ਚ ਵੀ ਹੋ ਰਿਹਾ, ਕੋਈ ਨਹੀਂ ਬੋਲਦਾ। ਯਾਰ ਅਸੀਂ ਮਰ ਗਏ, ਖਤਮ ਹੋ ਗਏ, ਅਸੀਂ ਗੇਟ 'ਤੇ ਖੜ ਕੇ। ਸਰੰਦ ਇੱਕ ਬਹੁਤ ਵੱਡਾ ਸਕੂਲ ਹੈ, ਮੈਂ ਉਹਦਾ ਨਾਮ ਹੁਣ ਇੱਥੇ ਤੱਕ ਹੀ ਲੈਣਾ, ਅਸੀਂ ਦੁਹਾਈ ਪਾ ਲਈ, ਅਸੀਂ ਕਹੋ ਯਾਰ ਬੋਲੋ। ਐਡੇ ਐਡੇ ਬੰਡਲ, ਰਾਜਪੁਰੇ ਇੱਕ ਬਹੁਤ ਵੱਡਾ ਕਿਤਾਬਾਂ ਵਾਲਾ, ਉਹ ਤੋਂ ਮੈਂ ਦੇਖਿਆ ਬੰਡਲ ਵੱਲ ਜਾਂਦੇ ਮਾਪੇ, ਉੱਥੇ ਨਹੀਂ ਕੋਈ ਬੋਲਦਾ। ਯਾਰ ਫਿਰ ਆਪਾਂ ਕਰਾਂਗੇ ਕੀ? ਫਿਰ ਆਪਾਂ ਕਿਵੇਂ ਸਰਕਾਰਾਂ ਨੂੰ ਕਿਵੇਂ ਮਾੜਾ ਕਹਿ ਦਾਂਗੇ ਜਦ ਅਸੀਂ ਤਾਂ ਆਵਾਜ਼ ਨਹੀਂ ਚੱਕਦੇ? ਬੈਂਸ ਸਾਹਿਬ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਹ ਜਿਹੜਾ ਤੁਸੀਂ ਫੈਸਲਾ ਲਿਆ ਅਸੀਂ ਸ਼ਲਾਘਾ ਵੀ ਕਰਦੇ ਹਾਂ, ਬਹੁਤ ਵਧੀਆ ਫੈਸਲਾ। ਇਸ ਫੈਸਲੇ ਨੂੰ ਤਨੋ ਮਨੋ ਲਾਗੂ ਕਰੋ ਚੰਗੀ ਤਰ੍ਹਾਂ, ਤਾਂ ਜੋ ਮਾਪਿਆਂ ਨੂੰ ਇਹ ਜੋ ਆਰਥਿਕ ਲੁੱਟ ਹੋ ਰਹੀ ਆ ਉਹਨਾਂ ਦੀ, ਮਾਫੀਆ ਐਜੂਕੇਸ਼ਨ ਮਾਫੀਆ ਇਹ ਲੁੱਟ ਕਰ ਰਿਹਾ ਉਹਨਾਂ ਦੀ, ਉਹਨਾਂ ਤੋਂ ਰਾਹਤ ਮਿਲੇ। ਇਹ ਤੁਹਾਡਾ ਬਹੁਤ ਸ਼ਲਾਘਾਯੋਗ ਕਦਮ ਹੈ, ਪਰ ਇਸ ਨੂੰ ਢਿੱਲਾ ਨਾ ਪੈਣ ਦਿੱਤਾ ਜਾਵੇ। ਇਹ ਇੱਕ ਸਕੂਲ ਦੀ ਗੱਲ ਨਹੀਂ ਹੈਗੀ, ਤਕਰੀਬਨ ਪ੍ਰਾਈਵੇਟ ਸਾਰੇ ਸਕੂਲਾਂ ਦੀਆਂ ਇਹੀ ਹਾਲ, ਸਾਰੇ ਰਲੇ ਹੋਏ ਨੇ। ਇਸ ਕਰਕੇ ਐਜੂਕੇਸ਼ਨ ਜਿਹੜੀ ਇੱਕ ਸਾਡਾ ਬੇਸਿਕ ਰਾਈਟ ਸੀ, ਉਹਨੂੰ ਮਤਲਬ ਇਹਨਾਂ ਨੇ ਇੱਕ ਵਪਾਰ ਬਣਾ ਕੇ ਰੱਖਤਾ, ਵਪਾਰ ਬਣਾ ਲਿਆ, ਬਿਜ਼ਨਸ ਬਣਾ ਲਿਆ। ਅੱਜ ਇਹ ਤੋਂ ਵੱਡਾ ਬਿਜ਼ਨਸ ਕੋਈ ਨਹੀਂ ਹੈਗਾ। ਕਿਤਾਬਾਂ ਦੇ ਇੱਕ ਸੈੱਟ 'ਚ 3,000 ਰੁਪਇਆ 3,500 ਬਚਦਾ ਯਾਰ, ਉਹਨੂੰ ਸਰਪੰਚ ਸਾਹਿਬ ਡਰੈਸਾਂ ਬਦਲਤੀਆਂ ਵੀ ਤੁਸੀਂ ਆਹ ਕੱਪੜੇ ਲਵਾਉਣੇ ਨੇ, ਜਿਹਦੀ ਚੰਗੀ ਭਲੀ ਡਰੈਸ ਸੀ ਮਾਪੇ ਨੇ ਸਾਂਭ ਕੇ ਰੱਖ ਦਿੱਤੀ, ਨਵੀਂ ਲੈਣੀ ਪੈਗੀ, ਪਿਛਲੇ ਸਾਲ ਨਵੀਂ ਲਈ ਹੈ। ਇਹ ਮੰਗਾਂ ਸੀ ਅਸੀਂ, ਹਾਂਜੀ ਬਿਲਕੁਲ। ਸਾਡੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਤੁਹਾਡੇ ਕਹਿਣ ਦੇ ਉੱਤੇ ਇੱਕ ਟੀਮ ਬਣੀ ਸੀ 4 ਪ੍ਰਿੰਸੀਪਲਾਂ ਦੀ ਵੱਡਿਆਂ ਦੀ, ਇੱਕ ਸਾਲ ਪਹਿਲਾਂ ਕੁਛ ਨਹੀਂ ਹੋਇਆ ਬੈਂਸ ਸਾਹਿਬ। ਐਤਕੀ ਵੀ ਤੁਸੀਂ ਨੋਡਲ ਅਫਸਰ ਨਿਯੁਕਤ ਕੀਤੇ ਨੇ ਵੀ ਜਾ ਕੇ ਪ੍ਰਾਈਵੇਟ ਸਕੂਲਾਂ ਦੀ ਲੁੱਟ ਦੇਖਿਓ, ਐਤਕੀ ਦੇਖਦੇ ਹਾਂ ਕੀ ਹੁੰਦਾ। ਪਰ ਸਾਡੀ ਐਪਲੀਕੇਸ਼ਨ ਤੁਹਾਡੇ ਦਫ਼ਤਰ 'ਚ ਸਭ ਤੋਂ ਪਹਿਲਾਂ ਪਹੁੰਚੀ ਸੀ। ਮੈਂ ਜੁਝਾਰ ਸਿੰਘ ਆਪਣਾ ਭਾਊਵਾਲ ਰੋਪੜ ਵਾਲਾ, ਅਸੀਂ ਉਹਦੇ ਜ਼ਰੀਏ ਤੁਹਾਡੇ ਕੋਲ ਪਹੁੰਚੇ ਵੀ ਚਲੋ ਤੁਹਾਡੇ ਇਲਾਕੇ ਦੇ ਨੇ, ਤੁਸੀਂ ਖੈਰ ਸਾਡੀ ਗੱਲ ਸੁਣੀ, ਤੁਹਾਡਾ ਧੰਨਵਾਦ। ਪਰ ਉਹ ਲਾਗੂ ਨਹੀਂ ਹੋਇਆ, ਐਤਕੀ ਵਾਲਾ ਫੈਸਲਾ ਦੇਖਦੇ ਹਾਂ, ਧੱਕਾ ਪਰ ਬਰਕਰਾਰ ਹੈ, ਧੱਕਾ ਉਵੇਂ ਚੱਲ ਰਿਹਾ ਹੈ। ਸਖਤੀ ਨਾਲ ਅਸੀਂ ਬੇਨਤੀ ਕਰਦੇ ਹਾਂ, ਸਖਤੀ ਨਾਲ ਇਹ ਕਰਨੇ ਪੈਣੇ ਆ। ਇਹ ਬਹੁਤ ਬੜਾ ਇੱਕ ਕ੍ਰਾਂਤੀਕਾਰੀ ਕਦਮ ਹੈ ਵੀ ਇਸ ਨੂੰ ਚੰਗੀ ਤਰ੍ਹਾਂ ਲਾਗੂ ਕਰਾਇਆ ਜਾਵੇ। ਤਕਰੀਬਨ ਇਹ ਇੱਕ ਸਕੂਲ ਦੀ ਕਹਾਣੀ ਨਹੀਂ, ਸਾਰੇ ਸਕੂਲਾਂ ਦੀ, ਪ੍ਰਾਈਵੇਟ ਸਕੂਲਾਂ ਦੀ ਹੈ, ਇੱਕ ਰੂਲ ਬਣਾਇਆ ਜਾਵੇ ਇਹਨਾਂ ਵਾਸਤੇ ਅਤੇ ਉਸ ਨੂੰ ਸਖਤੀ ਨਾਲ ਲਾਗੂ ਕਰਾਇਆ ਜਾਵੇ। ਅਤੇ ਤੁਸੀਂ ਇਹ ਵੀ ਗੱਲ ਕਹੀ ਸੀ ਵੀ ਮੈਨੂੰ ਇੱਕ ਵਾਰੀ ਸਰਕਾਰੀ ਸਕੂਲਾਂ ਨਾਲ ਨਿਪਟ ਲੈਣ ਦਿਓ, ਉਹ ਤੋਂ ਬਾਅਦ ਵਾਰੀ ਪ੍ਰਾਈਵੇਟਾਂ ਦੇ, ਹੁਣ ਆ ਗਈ। ਹੁਣ ਚੰਗੀ ਇੱਕ ਕੋਈ ਨੀਤੀ ਬਣਾਓ ਵੀ ਜਿਹੜਾ ਕੋਈ ਪ੍ਰਾਈਵੇਟ ਸਕੂਲ ਇਸ ਤਰ੍ਹਾਂ ਮਾਪਿਆਂ ਦੀ ਲੁੱਟ ਨਾ ਕਰ ਸਕੇ। ਵੱਡੀ ਗੱਲ ਜਿਹੜੀ ਮੈਂ ਕਹਿਣੀ ਹੈ, ਜਦੋਂ ਅਸੀਂ ਧਰਨਾ ਲਾਉਂਦੇ ਹਾਂ ਕਿਤੇ, ਉੱਥੇ ਪੁਲਿਸ ਦੇ ਵੱਡੇ ਅਫਸਰ ਆ ਕੇ ਪਤਾ ਕੀ ਗੱਲ ਕਹਿੰਦੇ ਨੇ, ਕਹਿੰਦੇ ਯਾਰ ਜੇ ਇੱਥੇ ਨਹੀਂ ਪੜ੍ਹਾਉਣਾ ਕਿਤੇ ਹੋਰ ਪੜ੍ਹਾ ਲਓ, ਇਹਨਾਂ ਨੂੰ ਕਾਹਨੂੰ ਤੰਗ ਰਿਹਾ। ਉਹ ਪੁਲਿਸ ਅਫਸਰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਕੋਈ ਨਿੱਜੀ ਲੜਾਈ ਨਹੀਂ ਲੜਦੇ, ਅਸੀਂ ਗਾਹਾਂ ਤਾਂ ਹੋਰ ਕੋਲ ਤਾਂ ਜਾਈਏ ਨਾ ਜੋ ਸਹੀ ਹੋਵੇ, ਉਹ ਵੀ ਇਹੋ ਜਿਹੀ ਹੈ।
ਇਹ ਗੱਲ ਕਹਿਣੀ ਨਹੀਂ ਬਣਦੀ। ਤੁਸੀਂ ਆਪਣਾ ਲਾ ਐਂਡ ਆਰਡਰ ਮੇਨਟੇਨ ਰੱਖੋ, ਇਹ ਗੱਲ ਕਹਿਣੀ ਨਹੀਂ ਚਾਹੀਦੀ, ਤੁਹਾਨੂੰ ਚੰਗੀ ਨਹੀਂ ਲੱਗਦੀ। ਅਸੀਂ ਤਾਂ ਆਪਣੇ ਹੱਕਾਂ ਵਾਸਤੇ ਆਵਾਜ਼ ਬੁਲੰਦ ਕੀਤੀ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਕਰਦੇ ਰਹਾਂਗੇ। ਆਪਣੇ ਜਿਹੜੇ ਸਤਿਕਾਰਤ ਭਰਾ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਬਿਲਕੁਲ ਜੀ, ਸਾਰਿਆਂ ਨਾਲ ਸੰਬੰਧਿਤ ਨੇ, ਕੋਈ ਕਿਸੇ ਪ੍ਰੋਫੈਸਰ ਧਰਮਜੀਤ ਜਾਂ ਸਰਪੰਚ ਧਰਮਿੰਦਰ ਜਾਂ ਬਲਦੀਪ ਭਦੌਛੀ ਵੀਰ ਜਾਂ ਡਾਕਟਰ ਮਨੋਜ ਦਾ ਮਸਲਾ ਨਹੀਂ। ਇਹ ਤਮਾਮ ਮਾਪਿਆਂ ਦਾ ਇਹਨੂੰ ਹੱਲ ਕਰੋ, ਨੀਤੀ ਚੰਗੀ ਬਣਾਓ, ਬੈਂਸ ਸਾਹਿਬ 'ਤੇ ਲਾਗੂ ਕਰੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਦੋਸਤੋ। ਮੈਨੂੰ ਲੱਗਦਾ ਸ਼ਾਇਦ ਕੋਈ ਪ੍ਰਸ਼ਨ ਆ ਵੀਰ ਨੇ ਪੁੱਛਣਾ ਹੋਵੇ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਵੀ ਜਿੰਨੀ ਕੁ ਵੀ ਗੱਲ ਹੈ ਉਹ ਠੋਸ ਕੀਤੀ ਜਾਵੇ, ਤੱਥਾਂ ਦੇ ਆਧਾਰ 'ਤੇ ਕੀਤੀ ਜਾਵੇ, ਉਹ ਗੱਲ ਕੀਤੀ ਜਾਵੇ ਜਿਹਦਾ ਕੋਈ ਫਾਇਦਾ ਹੋਵੇ ਸਮਾਜ ਨੂੰ ਅਤੇ ਮਾਪਿਆਂ ਨੂੰ। ਉਸ ਤਾਂ ਰੌਲਾ ਪਾਉਂਦੇ ਹਾਂ ਅਸੀਂ ਤਾਂ ਆਪਣਾ। ਅੱਛਾ, ਮਾਪਿਆਂ ਨੂੰ ਮੈਂ ਕਹਿਣਾ ਚਾਹੁੰਦਾ, ਇਹ ਬੀਬੀਆਂ ਸਟੇਟਸ ਦੇਖ ਕੇ ਜਦੋਂ ਰਿਸ਼ਤੇਦਾਰ 'ਚ ਇਕੱਠੀਆਂ ਹੁੰਦੀਆਂ ਵੀ ਮੇਰਾ ਬੱਚਾ ਟਿੰਕੂ ਫਲਾਣੇ ਸਕੂਲ 'ਚ ਪੜ੍ਹਦਾ, ਤੂੰ ਵੀ ਲਾ ਦੇ, ਇਸ ਤਰ੍ਹਾਂ ਨਹੀਂ ਕਰਨਾ। ਆਪਣੀ ਹੈਸੀਅਤ ਦੇ ਹਿਸਾਬ ਨਾਲ ਬੱਚਿਆਂ ਨੂੰ ਪੜ੍ਹਾਓ, ਪਰ ਆਪਣੀ ਲੁੱਟ ਵੀ ਨਾ ਕਰਵਾਓ। ਜੇ ਤੁਹਾਡੀ ਕਿਤੇ ਲੁੱਟ ਹੁੰਦੀ ਹੈ ਤਾਂ ਆਵਾਜ਼ ਚੱਕੋ। ਸਰਹੰਦ ਤੋਂ ਜਿਹੜੀ ਪਟਿਆਲੇ ਨੂੰ ਸੜਕ ਜਾਂਦੀ ਹੈ ਉਹਦੇ ਬਹੁਤ ਵੱਡੇ ਵੱਡੇ ਸਕੂਲ ਨੇ, ਕਦੇ ਬੈਂਸ ਸਾਹਿਬ ਉਤ ਨੂੰ ਗੇੜਾ ਮਾਰ ਲਿਓ, ਉੱਥੇ 15,000 ਰੁਪਇਆ ਐਨੂਅਲ ਚਾਰਜ ਹੈ। ਜੇ ਕਿਸੇ ਮਾਪੇ ਨੂੰ ਕਿਹਾ ਵੀ ਸਾਹਮਣੇ ਆ ਕੇ ਕੈਮਰੇ 'ਤੇ ਯਾਰ ਗੱਲ ਕਰਦੇ, ਕਹਿੰਦੇ ਜੀ ਨਹੀਂ ਮੇਰੇ ਬੱਚੇ ਨਾਲ ਵਿਤਕਰਾ ਕਰਨਗੇ, ਉਹਦੇ ਨਾਲ ਧੱਕਾ ਕਰਨਗੇ, ਮਾਪੇ ਡਰ ਜਾਂਦੇ ਨੇ। ਇਸ ਕਰਕੇ ਪੋਲਿਸੀ ਤੁਸੀਂ ਸਾਰਿਆਂ ਵਾਸਤੇ ਸਾਂਝੀ ਬਣਾ ਦਿਓ, ਸਾਰੇ ਮਾਪਿਆਂ ਦਾ ਫਾਇਦਾ ਹੋ ਜਾਊਗਾ। ਵੀਡੀਓ ਸ਼ੇਅਰ ਜ਼ਰੂਰ ਦੋਸਤੋ ਕਰ ਦਿਓ, ਮਾਪਿਆਂ ਦੇ ਹੱਕਾਂ ਦੀ ਗੱਲ ਹੈ, ਅਸੀਂ ਇੱਥੇ ਹਾਜ਼ਰ ਹੋ ਚੁੱਕ ਪ੍ਰਸ਼ਨ ਹੈ। ਪ੍ਰੋਫੈਸਰ ਸਾਹਿਬ, ਤੁਸੀਂ ਜਿਹੜੀ ਕਹਿ ਰਹੇ ਹੋ ਇੱਕ ਸਾਲ ਪਹਿਲਾਂ ਜਾਂ 6 ਮਹੀਨੇ ਤੁਸੀਂ ਪਹਿਲਾਂ ਦਿੱਤੀ ਆ ਐਪਲੀਕੇਸ਼ਨ, ਉਹ ਕਿੰਨਾ ਕਿੰਨਾ ਦੇ ਚੁੱਕੇ ਸੀ? ਉਹ ਇੱਕ ਤਾਂ ਬੈਂਸ ਸਾਹਿਬ ਕੋਲ ਗਏ ਜੀ ਅਸੀਂ, ਹਰਜੋਤ ਸਿੰਘ ਬੈਂਸ ਜਿਹੜੇ ਉਦੋਂ ਸਿੱਖਿਆ ਮੰਤਰੀ ਪੰਜਾਬ ਬਣੇ, ਉਹ ਤੋਂ ਬਾਅਦ 'ਚ ਅਸੀਂ ਗਏ DC ਫਤਿਹਗੜ੍ਹ ਸਾਹਿਬ ਕੋਲ ਉਹੀ ਐਪਲੀਕੇਸ਼ਨ ਲੈ ਕੇ, ਫਿਰ ਅਸੀਂ DEO ਡਿਸਟ੍ਰਿਕਟ ਐਜੂਕੇਸ਼ਨ ਆਫਿਸਰ। ਉਸ ਤੋਂ ਵੀ ਵੱਡੀ ਗੱਲ, ਜਿਹੜੇ ਹਲਕੇ ਦੇ ਜਿੱਤੇ ਹੋਏ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਉਹਨਾਂ ਕੋਲ ਵੀ ਉਹ ਐਪਲੀਕੇਸ਼ਨ ਗਈ, ਪਰ ਮਾਫ ਕਰਨਾ ਕਹਿਣਾ ਪੈਂਦਾ, ਅਸਰ ਕੋਈ ਨਾ ਹੋਇਆ। ਬਹੁਤ ਬਹੁਤ ਧੰਨਵਾਦ, ਬੜੀ ਮਿਹਰਬਾਨੀ ਦੋਸਤੋ, ਸ਼ੇਅਰ ਕਰਦਿਆ ਕਰੋ ਆਪਣੇ ਇਹ ਮੁੱਦੇ ਨੇ, ਆਪਾਂ ਨੇ ਜ਼ੋਰ ਪਾ ਕੇ ਆਵਾਜ਼ ਚੱਕ ਕੇ ਹੱਲ ਕਰਾਉਣੇ ਹੁੰਦੇ ਨੇ। ਧੰਨਵਾਦ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।